ਵਾਹਿਗੁਰੂ ਜੀ ਆ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ, ਇਹ ਪਿੰਡ ਬਿਗੜਵਾਲ ਤਹਿਸੀਲ ਸਮਾਮ ਜ਼ਿਲ੍ਹਾ ਸੰਗਰੂਰ ਦੇ ਵਿੱਚ ਕੈਂਪ ਲੱਗਿਆ ਸਰਬਲੋ ਦੇ ਵਾਟਿਆਂ ਦਾ। ਅੱਜ ਸਾਨੂੰ ਤੀਜਾ ਦਿਨ ਹੋ ਗਿਆ ਸਰਬਲੋ ਦੇ ਵਿੱਚ ਜਲ ਸਕਦੀਆਂ ਸੰਗਤਾਂ। ਇੱਧਰ ਪੰਜ ਪੰਜ ਵਾਟੇ ਪੀ ਕੇ ਜਾਂਦੇ ਹਾਂ, ਪੰਜ ਵਾਟੇ ਪੀਣ ਨਾਲ ਦੋ ਦਿਨਾਂ 'ਚ ਫਰਕ ਪੈਣਾ ਸ਼ੁਰੂ ਬਿਨਾਂ ਗੋਲੀ ਤੋਂ। ਆਪਾਂ ਇਹਨਾਂ ਸੰਗਤਾਂ ਨੂੰ ਪੁੱਛਦੇ ਹਾਂ ਹੁਣ ਵੀ ਕਿੰਨੇ ਦਿਨ ਆ ਗਏ ਤੁਸੀਂ, ਕਿੰਨੇ ਦਿਨ ਤੁਹਾਨੂੰ ਕਿੰਨਾ ਕਿੰਨਾ ਫਰਕ ਪੈਂਦਾ ਗੁਰੂ ਸਾਹਿਬ ਦੇ ਵਾਟੇ ਦੇ ਵਿੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੀ ਹਾਂਜੀ, ਕਿੱਥੋਂ ਆਏ ਆ, ਕਿਹੜਾ ਪਿੰਡ ਆ ਤੁਹਾਡਾ? ਅਸੀਂ ਪਿੰਡ। ਕਿੰਨੇ ਕਿੰਨੇ ਵਾਟੇ ਪੀਨੇ ਆ? ਪੰਜ ਪੀਨੇ ਆ। ਫਰਕ ਆ ਤੁਹਾਨੂੰ? ਹਾਂਜੀ। ਗੋਲੀ ਗਾਲੀ ਖਾਂਦੇ ਆ ਕੋਈ? ਹਾਂਜੀ। ਪਹਿਲਾਂ ਨਾਲੋਂ ਠੀਕ ਆ? ਹਾਂਜੀ, ਸਿਹਤ ਠੀਕ ਆ। ਕਿੰਨੇ ਦਿਨ ਹੋ ਗਏ ਆਂਦਿਆਂ ਨੂੰ? 3 ਦਿਨ ਹੋ ਗਏ। ਅੱਜ 3 ਦਿਨ ਹੋ ਗਏ ਆ। ਪੰਜ ਪੰਜ ਪੀ ਕੇ ਜਾਂਦੇ ਆ। ਨੀਂਦ ਨੂੰਦ ਕਿਵੇਂ ਹੁੰਦੀ ਆ? ਨੀਂਦ ਵਧੀਆ ਹੁੰਦੀ ਆ। ਜੇ ਤੁਹਾਨੂੰ 3 ਦਿਨਾਂ 'ਚ ਫਰਕ ਆ, ਸਾਰੀ ਉਮਰ ਖਾਵਾਂਗੇ ਤਾਂ ਸਾਨੂੰ ਕਿੰਨਾ ਫਰਕ ਪੈਣਾ? ਦੇਖੋ, ਇਹ ਗੁਰੂ ਸਾਹਿਬ ਦਾ ਹੁਕਮ ਆ, ਇਹ ਸਰਬਲੋ ਨਾ ਤੁਹਾਡੀ ਆ ਨਾ ਸਾਡੀ ਆ, ਗੁਰੂ ਦੀ ਆ। ਸਰਬਲੋ ਪਾਓ, ਸਰਬਲੋ 'ਚ ਖਾਓ। ਸਿਰਫ ਜੇ ਆਪਾਂ 3 ਦਿਨ ਦੇ ਵਿੱਚ ਗੋਲੀ ਬੰਦ ਹੋ ਸਕਦੀ ਆ ਤਾਂ ਸਾਰੀ ਉਮਰ, ਜੇ 3 ਦਿਨ ਬੰਦਾ ਗੋਲੀ ਤੋਂ ਬਗੈਰ ਰਹਿ ਸਕਦਾ ਤਾਂ ਸਾਰੀ ਉਮਰ ਰਹਿ ਸਕਦਾ। ਪਰ ਉਹ ਕਾਹਦੇ ਨਾਲ ਰਿਹਾ? ਉਹ ਬਾਟੇ ਦਾ ਜਲ ਪੀਣ ਨਾਲ ਰਿਹਾ। ਆਹੀ ਬਾਟਾ ਜੇ ਆਪਾਂ ਘਰੇ ਛਕਾਂਗੇ ਤਾਂ ਕਿਰਪਾ ਰਹਿਣੀ ਆ ਭਾਈ। ਤੁਹਾਨੂੰ ਕਿੰਨੇ ਦਿਨ ਹੋ ਗਏ ਫੌਜਾਂ ਨੂੰ? 2 ਦਿਨ। ਠੀਕ ਆ ਫੌਜਾਂ, ਕਿੰਨੇ ਕਿੰਨੇ ਬਾਟੇ ਪੀਨੇ ਆ? 2 ਪੀਨੇ, ਦੋਵਾਂ ਨਾਲ ਹੀ ਫਰਕ ਪੈ ਗਿਆ। ਚਲੋ ਠੀਕ ਆ, ਕਿਰਪਾ। ਇਹ ਦੇਖੋ, 2 ਦਿਨ ਦੇ ਵਿੱਚ ਕਿਰਪਾ ਗੁਰੂ ਸਾਹਿਬ ਦੇ, ਕਿਉਂਕਿ ਬਾਟਾ ਦਾ ਇੱਕ ਘੁੱਟ ਬਹੁਤ ਹੁੰਦੀ ਆ। ਇੱਕ ਘੁੱਟ ਪੀਨੇ ਆ, ਅੱਖਾਂ ਖੁੱਲ ਜਾਂਦੀ ਆ, ਪਤਾ ਨਹੀਂ ਇਹਦੇ 'ਚ ਕੀ ਬਾਟੇ ਵਾਲਾ ਅੰਮ੍ਰਿਤ। ਵੀ ਅਸੀਂ ਤਾਂ ਪੰਜ ਪੰਜ ਪੀ ਗਏ, ਗੱਫੇ ਗਏ ਆ, ਫਿਰ ਠੀਕ ਤਾਂ ਹੋਣਾ ਹੀ ਆ। ਉਹ ਬਾਟਾ ਗੁਰੂ ਸਾਹਿਬ ਦਾ, ਗੋਲੀਆਂ ਖਾ ਕੇ ਅਸੀਂ ਵੇਖ ਲਈਆਂ। 50 ਸਾਲ ਹੋ ਗਏ ਡਾਕਟਰ ਦੀ ਗੋਲੀਆਂ ਖਾਂਦਿਆਂ ਨੂੰ। ਸਟੀਲ ਪਲਾਟ ਕੇ ਸਿਲਵਰ 'ਚ ਖਾ ਕੇ ਵੀ ਦੇਖ ਲਿਆ, ਹੁਣ ਬਾਟੇ 'ਚ ਖਾ ਕੇ ਦੇਖ ਲਿਓ। ਬਾਟੇ ਦਾ ਕਦੇ ਮੂੰਹ ਨਹੀਂ ਲਾਇਆ, ਪਹਿਲੀ ਵਾਰ ਮੂੰਹ ਲਾ ਰਹੇ ਹਾਂ। ਇਹ ਵੀ ਗੁਰੂ ਦੀ ਕਿਰਪਾ ਨਾਲ ਲੱਗ ਰਿਹਾ ਮੂੰਹ ਸਾਡਾ। ਹਾਂਜੀ, ਇਹ ਕਿਰਪਾ ਇੰਨੀ ਹੁੰਦੀ ਆ। ਦੇਖੋ ਜਿਹੜੇ ਆ ਰਹੇ, ਠੀਕ ਆ ਫੌਜਾਂ, ਚਾਰ ਚਾਰ ਬਾਟੇ ਪੀਨੇ ਆ। ਤੁਹਾਨੂੰ ਕਿੰਨੇ ਦਿਨ ਹੋ ਗਏ? ਉਦਣ ਦੇ ਆ ਰਹੇ ਹਾਂ, ਅੱਜ 3 ਦਿਨ ਆ ਜੀ। ਫਰਕ ਆ ਸਰੀਰ ਦੇ ਵਿੱਚ, ਨੀਂਦ ਆ ਰਹੀ ਤੁਹਾਨੂੰ ਵਧੀਆ, ਠੀਕ ਆ। ਦੇਖੋ ਗੁਰੂ ਦੀ ਕਿਰਪਾ, ਇਹ ਮਰੀਜ਼ ਦੱਸਣਗੇ ਤੁਹਾਨੂੰ ਕਿੰਨਾ ਫਰਕ ਆ। ਕੋਈ ਗੋਲੀ ਨਹੀਂ, ਪਹਿਲੇ ਦਿਨ ਤੋਂ ਗੋਲੀਆਂ ਬੰਦ। 15 ਦਿਨ ਦਾ ਕੈਂਪ ਆ, 15, ਜੇ ਤੁਹਾਡੀ ਇੱਕ ਦਿਨ ਦੇ ਵਿੱਚ ਗੋਲੀ ਬੰਦ ਹੁੰਦੀ ਆ, 200 ਬੰਦਾ ਡੇਲੀ ਆ ਰਿਹਾ, ਅਤੇ 200 ਬੰਦਾ 50 ਰੁਪਏ ਦੀ ਖੁਰਾਕ ਇੱਕ ਬੰਦਾ ਖਾਂਦਾ ਡੇਲੀ। 50 ਗੁਣਾ 200 ਕਰ ਲਿਓ, ਕਿੰਨਾ ਹੋ ਗਿਆ ਦੇਖ ਲਓ, 10,000 ਰੁਪਇਆ ਡੇਲੀ ਬਚਾ ਰਹੇ ਹਾਂ, ਲੱਖ ਬਚਾ ਦਾਂਗੇ ਮਹੀਨੇ 'ਚ। ਇਹ ਤੁਹਾਡਾ ਪੈਸਾ ਬਚਾਉਣ ਆਇਆ, ਲੈਣ ਕੁਝ ਨਹੀਂ ਆਏ, ਇਹ ਦੇਣੀ ਆਇਆ, ਤੰਦਰੁਸਤੀ ਦੇਣ ਆਇਆ। ਲੈਣੀ ਤੁਸੀਂ ਆਉਣ ਤੰਦਰੁਸਤੀ, ਖਾਣਾ ਤੁਸੀਂ ਆ। ਪਰ ਜੇ ਆਪਾਂ ਛਕਾਂਗੇ, ਮਿਹਨਤ ਕਰਾਂਗੇ, ਮਿਹਨਤ ਕਰਾਂਗੇ ਤਾਂ ਫਿਰ ਫਰਕ ਪੈਣਾ। ਜਿਹੜਾ ਬੰਦਾ ਬੈੱਡ ਉੱਤੇ ਬੈਠਾ ਚਾਹ ਭਾਲਦਾ, ਉਹਨੂੰ ਫਰਕ ਨਹੀਂ ਪੈਣਾ। ਇਹ ਜਿਹੜਾ ਖਾਵੇ ਉਹੀ ਸੌਦਾ ਲਾਵੇ, ਆਪਣੇ ਆਪ ਮਾਂਜਣਾ ਪਊਗਾ। ਜਦੋਂ ਆਪਾਂ ਮਾਂਜਦੇ ਹਾਂ, ਅੱਖਾਂ ਦੇ ਵਿੱਚ ਪੁਆਇੰਟ ਹੁੰਦੇ ਆ, ਪੁਆਇੰਟਾਂ ਨਾਲ ਘੱਸ ਕੇ ਬਾਟਾ ਅੰਦਰ ਜਾ ਰਿਹਾ ਸਾਡੇ। ਹੁਣ ਅਸੀਂ ਸਟੀਲ ਮਾਂਜ ਰਹੇ ਹਾਂ, ਸਟੀਲ ਅੰਦਰ ਜਾ ਰਹੀ ਹੈ, ਘੱਸ ਕੇ ਬਿਮਾਰੀ ਤਾਂ ਸਾਡੀ ਪੈਦਾ ਹੋ ਗਈ। ਜਦੋਂ ਸਾਡੇ ਘਰੇ ਸਾਬਣ ਸਰਫ ਨਿਕਲ ਗਈ, ਰੇਤਾ ਮਿੱਟੀ ਸੋਹਾ ਘਰੇ ਆ ਗਈ, ਕਿਰਪਾ ਹੋ ਗਈ। ਇਹ ਕਿਰਪਾ ਗੁਰੂ ਦੀ ਬਾਟੇ ਨਾਲ ਹੋਣੀ ਆ। ਜਿੱਥੇ ਮਰਜ਼ੀ ਫਿਰ ਲਿਓ, ਬਾਟੇ ਦੇ ਵੱਡਾ ਪ੍ਰਸਾਦ ਨਹੀਂ ਮਿਲਣਾ, ਅਤੇ ਨਾ ਕਦੇ ਦਿੱਤਾ ਕਿਸੇ ਨੇ। ਜੇ ਪਹਿਲੇ ਦਿਨ ਠੀਕ ਹੁੰਦੇ ਆ, ਹੋਰ ਕੀ ਚਾਹੀਦਾ? ਪਹਿਲੇ ਦਿਨ ਤਾਂ ਥੋੜ੍ਹਾ ਵੀ ਕੰਮ ਨਹੀਂ ਕਰਦਾ, ਇਹ ਤਾਂ ਬਾਟਾ ਕਰਨ ਦਾ ਕੰਮ ਕਰ ਰਿਹਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।